ਜਿਹਨੇ ਚੰਗੇ ਅਮਲ ਨਹੀਂ ਕਮਾਏ, ਨਾਮ ਨਹੀਂ ਜਪਿਆ, ਉਹਨਾਂ ਦੀ ਤਾਂ ਮੌਤ ਵੀ ਭੈੜੀ ਹੈ। ਇਹਨੂੰ ਕਹਿੰਦੇ ਨੇ ਜਿਵੇਂ ਮਾਤਾ ਜੀ ਗਏ ਦੁਨੀਆਂ ਵਿੱਚੋਂ। ਸਰਦਾਰ ਗੁਰਮੇਲ ਸਿੰਘ ਜੀ ਦੱਸ ਹੀ ਰਹੇ ਸੀ, ਮੈਂ ਤਾਂ ਉਸ ਦਿਨ ਵੈਸੇ ਫੋਨ ਕੀਤਾ ਇਹਨਾਂ ਨੂੰ, ਤੇ ਇਹਨਾਂ ਨੇ ਕਿਹਾ ਕਹਿੰਦੇ ਇਸ ਤਰ੍ਹਾਂ ਬਾਬਾ ਜੀ ਗੱਲ ਹੋ ਗਈ ਵੀ ਮਾਤਾ ਜੀ ਚੜ੍ਹਾਈ ਕਰਦੇ। ਮਾਂ ਵੀ ਕੀ ਗੱਲ ਢਿੱਲੇ ਸੀ, ਕਹਿੰਦੇ ਬਿਲਕੁਲ ਆਪਣੀਆਂ ਪੋਤਰੀਆਂ ਦੇ ਨਾਲ ਬਾਹਰ ਗੱਲ ਕੀਤੀ ਹੈ, ਪਰਿਵਾਰ ਨਾਲ ਗੱਲ ਕੀਤੀ ਹੈ, ਗੱਲਾਂ ਬਾਤਾਂ ਮਾਰ ਕੇ ਸੁੱਤੇ ਨੇ, ਬਸ ਉਹ ਰੱਬ ਦਾ ਸੁਨੇਹਾ ਆ ਗਿਆ। ਬੋਲੋ ਸਪਨਾ ਰੱਬ ਦਾ ਸੁਨੇਹਾ ਜਦੋਂ ਆਉਂਦਾ ਨਾ, ਸਤਿਗੁਰ ਕੀ ਕਹਿੰਦੇ ਜਿਨ ਕੀ ਚੀਰੀ ਦਰਗ ਪਾਟੀ ਤਿੰਨਾ ਮਰਨਾ ਪਾਈ। ਉਹ ਵਾਹਿਗੁਰੂ ਦਾ ਹੁਕਮ ਹੀ ਹੈ ਇੱਕ ਜਿਹਨੂੰ ਆਪਾਂ ਮੋੜ ਨਹੀਂ ਸਕਦੇ। ਬੋਲੋ ਸਤਨਾਮ। ਨਹੀਂ ਕੋਈ ਪੁੱਤਰ ਮਾਂ ਨੂੰ ਆਪਣੇ ਕੋਲ ਜਾਣ ਦਿੰਦੇ, ਲੈ ਕੇ ਵੀ ਗਏ ਗੱਡੀ ਦੇ ਵਿੱਚ, ਲੁਧਿਆਣੇ ਤਾਂ ਪਹੁੰਚੇ ਹੀ ਨਹੀਂ। ਸਰਦਾਰ ਸੁਖਦੇਵ ਸਿੰਘ ਜੀ ਨਾਲ ਇਹ ਤੇਰਾ ਕੀਆ ਜੀ ਮੈਨੂੰ ਮਿੱਠਾ ਮਿੱਠਾ ਸਾਹਿਬ ਦੇ ਅੱਗੇ ਆਪਣਾ ਕੋਈ ਚਾਰਾ ਚੱਲ ਨਹੀਂ ਸਕਦਾ। ਬੋਲੋ ਸਪਨਾ। ਉਹਦੇ ਭਾਣੇ ਨੂੰ ਸੱਤ ਕਰਕੇ ਮਿੱਠਾ ਕਰਕੇ ਮੰਨਣਾ ਪੈਂਦਾ। ਪਰ ਗੁਰਮੁਖੋ, ਗੁਰਮੁਖਾਂ ਵਾਲੀ ਮਰਨੀ ਜਿਹੜਾ ਮਰ ਕੇ ਜਾਂਦਾ ਨਾ, ਸਤਿਗੁਰਾਂ ਦੀ ਬਾਣ ਸਮਾਂ ਹੋਣ ਵਾਲਾ। ਭਾਈ ਕਾਨ ਸਿੰਘ ਜੀ ਨਾਲ ਦਾ ਸਭ ਜਾਣੂ, ਪਰ ਹੁਣ ਦੇ ਨੌਜਵਾਨਾਂ ਨੂੰ ਤਾਂ ਗੁਰਮੁਖੋ ਨਹੀਂ ਪਤਾ ਉਹਨਾਂ ਬਾਰੇ, ਜਿਨ੍ਹਾਂ ਨੂੰ ਗਿਆਨ ਹੈ, ਜਿਹੜੇ ਪੜ੍ਹੇ ਲਿਖੇ ਨੇ, ਪਤਾ ਰੱਖਦੇ ਨੇ। ਪਤਾ ਲੱਗਦਾ ਗੁਰਮੁਖੋ ਬਹੁਤ ਵੱਡੇ ਗੁਰਮੁਖੋ ਵਿਦਵਾਨ ਹੋਏ, ਮਹਾਨ ਕੋਸ਼ ਵਰਗੀ ਰਚਨਾ ਉਹਨਾਂ ਨੇ ਕੀਤੀ, ਅਰਦਾਸ ਬੇਨਤੀ ਕੀਤੀ। ਗੁਰਮੁਖਾਂ ਵਾਲੀ ਮਰਨੀ ਦੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ। ਦੋਨੇ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੋ, ਤਿੰਨ ਮੰਗਾਂ ਮੈਂ ਤੁਹਾਡੇ ਚਰਨਾਂ ਵਿੱਚ ਰੱਖ ਰਿਹਾ। ਪਰ ਮਹਾਰਾਜ ਆਹ ਮੇਰੀਆਂ ਤਿੰਨ ਮੰਗਾਂ ਨੇ ਆਪਣੇ। ਕਹਿੰਦੇ ਮਹਾਰਾਜ ਜੀ ਜਦੋਂ ਮੇਰਾ ਅੰਤ ਹੋਵੇ ਨਾ, ਮੇਰੀ ਮੌਤ ਆਵੇ, ਜਦੋਂ ਮੈਂ ਦੁਨੀਆਂ ਤੋਂ ਜਾਵਾਂ, ਮੈਂ ਅੰਮ੍ਰਿਤ ਵੇਲੇ ਜਾਵਾਂ। ਬੋਲੋ ਸਤਨਾਮ। ਦੂਜੀ ਗੱਲ, ਦੂਜੀ ਮੰਗ ਰੱਖੀ ਵੀ ਮਹਾਰਾਜ ਮੈਂ ਇਕਾਂਤ ਦੇ ਵਿੱਚ ਮਰਾਂ, ਭਾਵ ਆਨੰਦਮਈ, ਮੇਰੀ ਮੌਤ ਵੀ ਆਨੰਦਮਈ ਹੋਵੇ, ਕੋਈ ਮੈਨੂੰ ਹਾਏ ਬਰਲਾਪ ਦੁੱਖ ਨਾ ਕਰਨਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਆ ਮੇਰੀਆਂ ਤਿੰਨ ਮੰਗਾਂ ਪੂਰੀਆਂ ਕਰ ਦੇ। ਐਵੇਂ ਨਹੀਂ, ਜਦੋਂ ਰੱਬ ਨਾਲ ਜੁੜੀ ਹੋਈ ਰੂਹ ਸੀ, ਸੇਵਾ ਸਿਮਰਨ ਨਿਤਨੇਮ ਕਰਨ ਵਾਲੀ, ਮਹਾਨ ਕੋਸ਼ ਤੁਸੀਂ ਪੜ੍ਹ ਕੇ ਦੇਖੋ, ਉਹਦੇ ਵਿੱਚ ਬਹੁਤ ਗੁਰਮੁਖੋ ਗਿਆਨ ਦਿੱਤਾ ਹੋਇਆ, ਇੰਨੇ ਪੜ੍ਹ ਲਿਓ ਕਦੇ ਪਤਾ ਲੱਗਦਾ। ਆਓ ਮੈਂ ਹੁਣ ਜ਼ਿਆਦਾ ਸਮਾਂ ਨਾ ਲਾਵਾਂ, ਫਿਰ ਉਹ ਸਮਾਂ ਆ ਗਿਆ, ਸਭ ਮੁੱਕ ਜਾਣੀਆਂ ਨੇ ਜਦੋਂ ਰੱਬ ਨੇ ਆਪਾਂ ਨੂੰ ਸੁਨੇਹਾ ਘੱਲ ਦਿੱਤਾ, ਜਿਹਨੂੰ ਕਹਿੰਦੇ ਹਾਂ ਆਪਾਂ ਇਕੱਲੇ ਆਵੇ ਨਾਨਕਾ ਸਦੇ ਉੱਠੀ ਜਾਵੇ। ਕਿਸੇ ਨੇ ਨਹੀਂ, ਕੋਈ ਨਹੀਂ ਰੱਖ ਸਕਦਾ ਜਦੋਂ ਰੱਬ ਦਾ ਸੁਨੇਹਾ ਆਪਾਂ ਨੂੰ ਆ ਗਿਆ। ਨਾ ਕੋਈ ਭੈਣ, ਨਾ ਭਾਈ, ਨਾ ਪੁੱਤਰ, ਨਾ ਧੀ, ਕੋਈ ਨਹੀਂ ਗੁਰਮੁਖੋ। ਉੱਥੇ ਜੇ ਸਹਾਈ ਹੋਣੇ, ਉਹ ਹੋਣੇ ਜਿਹੜਾ ਵਿਵਾਹ। ਫਿਰ ਸਮਾਂ ਆਇਆ 1938 ਨੂੰ ਗੁਰਮੁਖੋ, ਭਾਈ ਕਾਨ ਸਿੰਘ ਜੀ ਨਾਭਾ ਆਪਣੇ ਕਮਰੇ ਦੇਖ ਰਹੇ ਸੀ। ਉਹਦਾ ਗੁਰਮੁਖੋ ਨਾਮ ਹੈ ਗਿਆਨ ਰਤਨਾਵਲੀ, ਪੜ੍ਹਿਓ ਇਤਿਹਾਸ ਉਹਨਾਂ ਦਾ। ਉਹ ਉਸੇ ਤਰ੍ਹਾਂ ਹੀ ਕਲਮ ਪਈ ਹੈ, ਉਸੇ ਤਰ੍ਹਾਂ ਪੂਰੀ ਕੀਤੀ ਹੋਈ ਹੈ, ਦਸਤਖਤ ਕੀਤੇ ਹੋਏ ਨੇ। ਅੰਮ੍ਰਿਤ ਵੇਲੇ ਦਾ ਟਾਈਮ, ਜਦੋਂ ਉਹਨਾਂ ਦੀ ਨੂੰਹ ਰਾਣੀ ਚਾਹ ਲੈ ਕੇ ਆਈ ਨਾ ਕਮਰੇ ਦੇ ਵਿੱਚ, ਏਕਾਂਤ ਹੀ ਆਨੰਦ ਹੀ ਵਰਤਿਆ ਹੋਇਆ ਤੇ ਛੱਡ ਕੇ ਮਰਾਂ। ਉਹ ਉਸੇ ਤਰ੍ਹਾਂ ਗੁਰਮੁਖੋ ਪੰਨਾ ਖੁੱਲ੍ਹਾ, ਪੈੱਨ ਜੋ ਵੀ ਕਲਮ ਜਿਹਨਾਂ ਲਿਖਦੇ ਸੀ ਉਹ ਵੀ ਉੱਥੇ ਪਈ, ਪੂਰੀ ਕੀਤੀ ਹੋਈ। ਅਤੇ ਗੁਰਮੁਖੋ ਇਕਾਂਤ
आनंद ही आनंद वरते हुए बोलो सपना। जदों नूह रानी ने जाके आवाज मारी भी पिता जी लो चाह भी तुहाडी चाह पी लो, पर ओ गुरमुख गुरमुख जन्म सवार दर के चलिया, दर के चलिया गुरमुख जन्म सवार दर के चलिया, दर के चलिया सच्ची दर जाए जाए सच्चा पिंड मल्लिया, सच्चा पिंड मल्लिया सच्ची दर जाए जाए सच्चा पिंड मल्लिया, सच्चा पिंड मल्लिया सपना। ओही मौत रब दा सदा आया, बस शरीर नूं इदां छड्ड के जिवें सप अपनी कुंज छड्ड दिंदा है बोलो सपना। इहो जिहा रूहां फिर जदों दरगाही जांदियां ने मंगा मंगनियां तां दूर, आपां नूं तां अपना मरना ही ना, अपने बच्चियां नूं जोड़ीए भाई जीवन विच इन्नी तैयारी रखी है किन्हां नूं मिलदा दरगाह विच जा के हर दर ते पावे मान। रूह ने कमाइयां रबी दौलतां ओही लाह खट जांदी है, बथेरियां जोड़ के रख लिया इन्हें नाल जाने। ठीक है भी दुनिया विच इहदे बिना काम भी नहीं चलता बोलो सतना, पर रब्बी दरगाही खजाना आपां ने जमा करना, मना विच झाती मार के आपां ने देखना मना किन्ना क तेरे कोल दरगाही खजाना है, कुछ है कुछ तेरे कोल दरगाही खजाना। महाराज जी कहंदे इहां खाट चलो हर लाल, रब दी भगती चंगे गुण सेवा सिमरन ही गुरमुखो दरगाही दौलत है बोलो सतनाम। इहनू मन मुख इक वारी तुर गए नी दुनिया तो मुड़ के किते दिसणे भी नहीं बोलो सतनाम। फिर तो फोटो वाली फिर मन बिच आउंदा भी किते आवाज ही मार दे किते सुनी जावे आवाज नहीं लगने गुरमुखो। सो यही माता जी नूं सच्ची श्रद्धांजलि अपनी होवेगी भी जिहड़े अपने घरां विच बजुर्ग ने ना दिलों उन्हां दा सन्मान सत्कार करिए बोलो सतनाम। उन्हां दीआं लोड़ां ने जो ਉਹ ਵੀ ਗੁਰਮੁਖ ਜ਼ਰੂਰੀ ਨੇ ਭਾਈ, ਉਹਨਾਂ ਨੇ ਆਪਣੀਆਂ ਲੋੜਾਂ ਪੂਰੀਆਂ ਕੀਤੀਆਂ ਭਾਵੇਂ ਵਿਚਾਰਿਆਂ ਨੇ ਕਿਵੇਂ ਕੀਤੀਆਂ। ਜਦੋਂ ਆਪਾਂ ਨਿੱਕੇ ਸੀ ਤੇ ਹੁਣ ਆਪਣਾ ਵੀ ਫਰਜ਼ ਬਣਦਾ ਭਾਈ
ਉਹਨਾਂ ਦੀ ਸੰਭਾਲ ਮੇਰੀ ਮਾਂ ਸਤਿਗੁਰੂ ਮੈਂ ਪਾਇਆ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ
प्रथम भगवती सिमरकै अमरदास रामदास हुई सहाय अर्जुन हर गोबिंद नू सिमरो श्री हर राय श्री हर कृष्ण ध्याई जे डिठै दयावै ताई सब थाई होए सहाय दसवीं पातशाह श्री गुरु गोबिंद सिंह साहिब जी सब थाई होए सहाय ਦਾ ਧਿਆਨ ਕਰਕੇ ਬੋਲੋ ਜੀ ਪੰਜਾਂ ਪਿਆਰਿਆਂ ਚਹੋ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਕੇ ਛੱਡਿਆ ਦੇਖ ਚਲਾਈ ਦੇਗ ਵਾਹੀ ਦੇਖ ਕੇ ਹੰਡਟ ਕੀਤਾ ਇਹਨਾਂ ਪਿਆਰਿਆਂ ਉਸ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਬਖਸ਼ਣਾ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ ਕੇਸ਼ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਤਲ ਧਰਮ ਕਾ ਜੈਕਾਰ ਬੋਲੋ ਜੀ ਗੁਰਸਿੱਖਾਂ ਦਾ ਮਾਨਣੀ ਵਾ ਮਤ ਉੱਕੀ ਮਤ ਪਤਕਾ ਰਖਾਇਆ ਵਾਹਿਗੁਰੂ ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਉਹ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋ ਗੁਰੂ ਨਿਰੂਪਿਆਂ ਕੀ ਓਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਪਵਿੱਤਰ ਚਰਣਾ ਕਮਲਾਂ ਵਿਖੇ ਜੋਤਰੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜਿਹਾ ਕਿਰੀ ਲਿਖਿਆ ਤੇਹਾ ਹੁਕਮ ਸਮਾਹੇ ਧੰਦੇ ਆਵੇ ਨਾਨਕਾ ਸਦੇ ਉੱਠੀ ਜਹਾਜੇ ਮਹਾਂਵਾਕਾਂ ਅਨੁਸਾਰ ਮਾਤਾ ਸ਼ਮਸ਼ੇਰ ਕੌਰ ਜੀ ਮਾਤ ਰੋਗ ਦੀ ਯਾਤਰਾ ਕਰਨ ਵਾਸਤੇ ਆਏ ਸੰਜੀਵਨੀ ਆਪ ਜੀ ਨੇ ਸਵਾਸਾ ਰੂਪੇ ਕੁੰਜੀ ਬਖਸ਼ਿਸ਼ ਕੀਤੀ ਸੀ ਉਸ ਨੂੰ ਖਰਚ ਕਰਦੇ ਹੋਏ ਆਪ ਜੀ ਪਾਵਨ ਪਵਿੱਤਰ ਚਰਨਾ ਕਮਲਾਂ ਵਿਖੇ ਜਾਪ ਰਾਜੇ ਹਨ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਸਮੂਹ ਪਰਿਵਾਰ ਵੱਲੋਂ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ ਪਰਮ ਸ਼ਬਦ ਕੀਰਤਨ ਵਿਚਾਰਿਆਂ ਹੋਈਆਂ ਹਨ ਵਿਚਾਰਾ ਕਰਦਿਆਂ ਕੋਲ ਗੁਰਬਾਣੀ ਦਾ ਪਾਠ ਕਰਦਿਆਂ ਕੋਲ ਵਿਭਿੰਨ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਜਾਣ ਬੱਚੇ ਸਦਕੇ ਮਾਫ ਕਰਨਾ ਅੰਮ੍ਰਿਤਾ ਬਖਸ਼ ਕਰਨੀ ਬੜੀ ਸੋਹਣੀ ਗੁਰਬਾਣੀ ਸਤਿਗੁਰ ਵਿਖੇ ਪ੍ਰਵਾਨ ਕਰਨੀ ਗੁਰਬਾਣੀ ਦਾ ਭਾਵ ਮਾਤਾ ਜੀ ਨੂੰ ਸ਼ੇਰ ਕਰਨ ਅਤੇ ਸਮੂਹ ਸੰਗਤਾਂ ਦੇ ਹਿਰਦਿਆਂ ਦੇ ਪ੍ਰਵੇਸ਼ ਕਰਨਾ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਵੱਲੋਂ ਆਪ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਜੋਤਰੀ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਮਾਤਾ ਸ਼ਮਸ਼ੇਰ ਕੌਰ ਜੀ ਨੂੰ 83 ਲੱਖ ਸੋਹਣੀਆਂ ਜੁਨਾਂ ਤੋਂ ਜਾ ਕੇ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ ਕਰਨਾ ਪਿੱਛੇ ਪਰਿਵਾਰ ਨੂੰ ਭਾਣਾ ਮੰਨ ਦਾ ਬਲ ਬਖਸ਼ ਕਰਨਾ ਜੋ ਮਾਈ ਭਾਈ ਗੁਰੂ ਨੇੜੇ ਉਹ ਤਰਕੇ ਆਪ ਜੀ ਦੇ ਦਰ 'ਤੇ ਹੋਣਾ ਕਾਮ ਕ੍ਰੋਧ ਲੋਭ ਨੂੰ ਘਾ ਨਿੰਦਿਆ ਈਰਖਾ ਚੂਲ ਤੋਂ ਬਚਾ ਕੇ ਰੱਖਣਾ ਆਪਣਾ ਕੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲਭੂਤ ਹੈ ਖੋਜ ਸ਼ਬਦ ਮੈਂ ਰਾਜ ਕਰੇ ਦਾ ਖਾਲਸਾ ਆਖੀ ਵਾਰ ਹੋਏ ਸਭ ਮਿਲਣਗੇ ਬਚੇ ਸਰਨ ਜੋ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੂਤਰੇ ਜੋ ਸ਼ਰਧਾ ਕਰ ਸੇਵ ਦੇ ਗੁਰਪਾਰ ਉਤਾਰਨ ਜੋ ਸ਼ਰਧਾ ਕਰ ਸੇਵ ਦੇ ਗੁਰਪਾਰ ਉਤਾਰਨ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸੋਰਠ
स्वामी काट सवारे पहर सिर पाओ सेवक जन मेले नानक प्रगट पहारे सुनी पुकार सम्राट स्वामी नानक प्रगट पहारे वाहेगुरु जी का खालसा। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਸ਼ਮਸ਼ੇਰ ਕੌਰ ਧਾਲੀਵਾਲ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਏ ਗੁਰੂ ਰੂਪ ਸਾਧ ਸੰਗਤ ਜੀ ਫਤਿਹ ਪ੍ਰਵਾਨ ਕਰੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰਬਾਣੀ ਦਾ ਪ੍ਰਮਾਣ ਹੈ, ਆਗਿਆ ਆਵੇ ਆਗਿਆ ਜਾਏ ਨਾਨਕ ਜਾਂ ਭਾਵੇ ਤਾਂ ਲੈ ਸਕਦਾ। ਪਾਪ ਪ੍ਰਾਣੀ ਦਾ ਮਾਤ ਲੋਕ 'ਤੇ ਆਉਣਾ ਅਤੇ ਜਾਣਾ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਹੁੰਦਾ ਹੈ। ਇਸੇ ਲੜੀ ਤਹਿਤ ਸਾਡੇ ਸਤਿਕਾਰਯੋਗ ਮਾਤਾ ਸ਼ਮਸ਼ੇਰ ਕੌਰ ਜੀ ਧਾਲੀਵਾਲ ਜੀ ਅਕਾਲ ਪੁਰਖ ਦੇ ਹੁਕਮ ਅਨੁਸਾਰ ਇਸ ਧਰਤੀ 'ਤੇ ਆਏ ਅਤੇ ਅਕਾਲ ਪੁਰਖ ਦੁਆਰਾ ਬਖਸ਼ੀ ਹੋਈ ਸਵਾਸਾ ਰੂਪੀ ਪੂੰਜੀ ਨੂੰ ਭੋਗਦੇ ਹੋਏ ਸਾਨੂੰ ਸਦੀਵੀ ਪਿਛੋੜਾ ਦੇ ਕੇ, ਭਾਵੇਂ ਮਾਤਾ ਜੀ ਨੂੰ ਨਿੱਜੀ ਤੌਰ 'ਤੇ ਮਿਲਣ ਦਾ ਕੋਈ ਜ਼ਿਆਦਾ ਸਮਾਂ ਨਹੀਂ ਮਿਲਿਆ, ਪਰ ਪਰਿਵਾਰ ਦੇ ਜਿਹੜਾ ਤਰੀਕੇ ਭਲੀ ਭਾਂਤੀ ਪਤਾ ਲੱਗ ਜਾਂਦਾ ਕਿ ਮਾਤਾ ਜੀ ਕਿੰਨੇ ਮਤਲਬ ਗਿਆਨਵਾਨ ਹੋਣਗੇ ਜਾਂ ਕਿੰਨੇ ਮਹਾਨ ਸ਼ਖਸੀਅਤ ਹੋਣਗੇ। ਇਹਨਾਂ ਦੇ ਵੱਡੇ ਪੁੱਤਰ ਸਰਦਾਰ ਮਕਾਨ ਸਿੰਘ ਜੀ ਜੋ ਨੰਬਰਦਾਰ ਦੇ ਤੌਰ 'ਤੇ ਸੇਵਾ ਕਰ ਰਹੇ ਨੇ, ਉਸ ਤੋਂ ਛੋਟੇ ਪੁੱਤਰ ਸਰਦਾਰ ਸੁਖਦੇਵ ਸਿੰਘ ਜੀ ਜੋ ਗੁਰੂ ਘਰ ਦੇ ਮੁੱਖ ਸੇਵਾਦਾਰ ਵਜੋਂ ਲਗਭਗ 10-12 ਸਾਲ ਤੋਂ ਸੇਵਾ ਨੂੰ ਆ ਰਹੇ ਨੇ, ਛੋਟੇ ਪੁੱਤਰ ਸਰਦਾਰ ਗੰਭੀਰ ਸਿੰਘ ਜੀ ਧਾਲੀਵਾਲ ਜੋ ਟਰੱਕ ਜਿਹਨੂੰ ਮੇਲ ਕੋਲਾ ਦੀ ਪ੍ਰਧਾਨਗੀ ਕਰਕੇ ਗਏ ਨੇ, ਅਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਜਸਵਿੰਦਰ ਕੌਰ ਜੀ ਪਿੰਡ ਦੇ ਸਰਪੰਚ ਦੀ ਸੇਵਾ ਨਿਭਾ ਰਹੇ ਨੇ। ਮੈਂ ਇਸ ਪਰਿਵਾਰ ਨੂੰ ਲਗਭਗ 40-45 ਸਾਲ ਤੋਂ ਜਾਣਦਾ, ਮੇਰੀ ਇਸ ਪਰਿਵਾਰ ਨਾਲ ਰਿਸ਼ਤੇਦਾਰੀ ਵੀ ਹੈ। ਮਾਤਾ ਸ਼ਮਸ਼ੇਰ ਕੌਰ ਜੀ ਮੇਰੀ ਮਾਮੀ ਜੀ ਦੇ ਪੁੱਤਰ ਜੀ ਸੀ। ਇਹ ਬਹੁਤ ਹੀ ਇੱਕ ਸਾਦਾ ਜਿਹਾ ਆਮ ਕਿਸਾਨ ਪਰਿਵਾਰ ਸੀ, ਪਰ ਮਾਤਾ ਜੀ ਅਤੇ ਪਿਤਾ ਜੀ ਦੇ ਅਸ਼ੀਰਵਾਦ ਨਾਲ ਅਤੇ ਪਰਿਵਾਰ ਨੇ ਮਿਹਨਤ ਕਰਕੇ ਇੰਨੀ ਤਰੱਕੀ ਕੀਤੀ ਹੈ। ਅੱਜ ਇਹ ਪਰਿਵਾਰ ਧਾਰਮਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਸਮਾਜਿਕ ਤੌਰ 'ਤੇ ਇਲਾਕੇ ਦੇ ਮੋਹਰੀ ਪਰਿਵਾਰਾਂ ਵਜੋਂ ਜਾਣਿਆ ਜਾਂਦਾ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮਾਤਾ ਜੀ ਨੂੰ ਆਪਣੇ ਵੱਲੋਂ ਸ਼ਰਧਾ ਅਤੇ ਸਤਿਕਾਰ ਭੇਟ ਕਰਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਰੀਰ ਨੂੰ ਆਪਣੇ ਪਰਮਾਤਮਾ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਸ ਦੇ ਨਾਲ ਹੀ ਮੈਂ ਰਾਗੀ ਜਥਾ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਦਾ ਇਸ ਗੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਾਤਾ ਪਿਤਾ ਵਾਲੇ ਵਿਸ਼ੇ ਨੂੰ ਛੇੜਿਆ, ਜੋ ਕਿ ਅੱਜ ਕੱਲ੍ਹ ਦੇ ਜ਼ਮਾਨੇ ਦਾ ਬਹੁਤ ਹੀ ਇੱਕ ਗੰਭੀਰ ਵਿਸ਼ਾ। ਮਾਤਾ ਪਿਤਾ ਕਈ ਘਰਾਂ 'ਚ ਰੋ ਰਹੇ ਨੇ ਜੋ ਸ਼ਰਮ ਦੇ ਮਾਰੇ ਬਿਰਧ ਆਸਮਾਂ 'ਚ ਨਹੀਂ ਛੱਡਦੇ ਅਤੇ ਕਈ ਬਿਰਧ ਆਸਮਾਂ 'ਚ ਰੋਂਦੇ ਨੇ। ਮੈਂ ਤਾਂ ਚਾਹੁੰਦਾ ਹਰ ਗਿਆਨੀ ਜਿੱਥੇ ਵੀ ਕਥਾ ਵਾਚ ਕੋਈ ਕੀਰਤਨ ਕਰਦਾ ਉਹਨੂੰ 5-7 ਮਿੰਟ ਇਸ ਵਿਸ਼ੇ 'ਤੇ ਜ਼ਰੂਰ ਲਾਉਣੇ ਚਾਹੀਦੇ ਨੇ। ਸੋ ਮੈਂ ਇੱਕ ਵਾਰ ਫਿਰ ਇਹਨਾਂ ਦਾ ਰਜਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ। ਇਸ ਪਰਿਵਾਰ ਨਾਲ ਦੁੱਖ ਪ੍ਰਗਟ ਕਰਨ ਲਈ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ, ਪਰ ਸਿਰਫ ਅਸੀਂ ਦੋ ਹੀ ਬੁਲਾਰੇ ਬਣਾਵਾਂਗੇ ਜੋ ਬਹੁਤ ਹੀ ਸੀਮਤ ਸਮੇਂ ਦੇ ਵਿੱਚ ਤੁਹਾਨੂੰ ਸਮੇਂ ਦੀ ਨਿਜਾਤ ਸਮਝਦੇ ਹੋਏ ਮਿਲ ਕਰਾਂਗੇ। ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਬੀਬੀ ਫਰਜ਼ਾਨਾ ਆਲਮ ਜੀ, ਸਾਬਕਾ MLA ਮਲੇਰਕੋਟਲਾ, ਸਰਦਾਰ ਅਜੀਤ ਸਿੰਘ ਜੀ ਚੰਦੂਰਾਈਆਂ, ਸੂਚਨਾ ਕਮਿਸ਼ਨਰ ਪੰਜਾਬ, ਸਰਦਾਰ ਸਤਿਗੁਰ ਸਿੰਘ ਜੀ ਨਮੋਲ, ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸੰਗਰੂਰ, ਜੈਪਾਲ ਸਿੰਘ ਜੀ ਮੰਡੀਆਂ, ਐਗਜੈਕਟਿਵ ਮੈਂਬਰ SGPC, ਸਰਦਾਰ ਨਿਰਮਲ ਸਿੰਘ ਜੀ ਬੋਰਡ ਆਈ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਅਹਿਮਦਗੜ੍ਹ, ਗੁਰਬਚਨ ਸਿੰਘ ਜੀ ਮੋਖਾ, ਵਾਈਸ ਚੇਅਰਮੈਨ ਵਣ ਵਿਭਾਗ, ਸਰਦਾਰ ਜਸਵੀਰ ਸਿੰਘ ਜੀ ਦਿਓਰ, ਸਾਬਕਾ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸੰਗਰੂਰ, ਸਰਦਾਰ ਹਰਬੰਸ ਸਿੰਘ ਜੀ ਖਰੜਾ, ਸਾਬਕਾ ਚੇਅਰਮੈਨ PADB, ਸਰਦਾਰ ਤਰਸੇਮ ਸਿੰਘ ਜੀ ਭੂਦਨ ਸਰਕਲ ਪ੍ਰਧਾਨ ਦਿਹਾਤੀ ਮਲੇਰਕੋਟਲਾ, ਤਰਲੋਚਨ ਸਿੰਘ ਜੀ ਧਲੇਰ ਸਰਕਲ ਪ੍ਰਧਾਨ ਦਿਹਾਤੀ ਮਲੇਰਕੋਟਲਾ, ਐਡਵੋਕੇਟ ਸ਼ਮਸ਼ਾਦ ਅਲੀ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਲੇਰਕੋਟਲਾ, ਸਰਦਾਰ ਹਰਦੀਪ ਸਿੰਘ ਜੀ ਖਰੜਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਲੇਰਕੋਟਲਾ, ਡਾਕਟਰ ਜਗਤਾਰ ਸਿੰਘ ਜੀ ਜੱਗੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੰਦੌੜ, ਸਾਡੇ ਬਹੁਤ ਹੀ ਸਤਿਕਾਰਯੋਗ ਨੁਸਰਤ ਪਰਾਮ ਖਾਂ ਜੀ ਬੱਗਾ, ਸਾਬਕਾ ਮੰਤਰੀ ਪੰਜਾਬ, ਇਹਨਾਂ ਸਾਰਿਆਂ ਤੋਂ ਮਾਫ਼ੀ ਮੰਗਦਾ ਹੋਇਆ ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਤਿਗੁਰ ਸਿੰਘ ਨਮੋਲ ਜੀ ਨੂੰ, ਜੋ ਪਰਮਿੰਦਰ ਸਿੰਘ ਜੀ ਢੀਂਡਸਾ ਵੱਲੋਂ ਸੰਗਤ ਦੇ ਵਿੱਚ ਹਾਜ਼ਰੀ ਲਵਾਉਣਗੇ, ਸਰਦਾਰ ਸਤਿਗੁਰ ਸਿੰਘ ਜੀ ਨਮੋਲ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ। ਪਰਮ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਮਾਤਾ ਸ਼ਮਸ਼ੇਰ ਕੌਰ ਦੀ ਅੰਤਮ ਅਰਦਾਸ ਵਿੱਚ ਆਈ ਸੰਗਤ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਢੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਰੇ ਮਹਾਂਵਾਕ ਅਨੁਸਾਰ,
माता जी आए इस संसार दे विच इत्थों चले गए, पर इत्थे रह के जो जीवन बतीत करके दुनिया तो जाना हुंदा है वो तो बाद जिहड़ा लेखा जोखा हुंदा है उहनूं हमेशा दुनिया याद करती है। ते असीं कह सकते हैं कि माता जी इक भागां वाले इंसान सन, क्योंकि उम्र दे विचों जाना हर एक इंसान ने हुंदा है, पर जिस इंसान की माता जी की जिमें अज परिवार के बारे मेरे तो पहले दस्या स्टेज सैकटरी ने कि एक घट हिस्से लोगों के आंदा, क्योंकि एक पुत्र ने गुरद्वारा साहब की सेवा करना, एक ने नंबरदारी की सेवा करना, तो एक ने ट्रक यूनियन की जो सेवा करना, क्योंकि ये सारी देन माता जी शमशेर कौर की सन, क्यों क्योंकि जे उन्होंने अपने पुत्रां नूं चंगी सेध दित्ती तां जो समाज दे विच उन्होंने लोगों के प्यार बनाया, क्योंकि जिथे इस परिवार ने आर्थिक पक्षों तरक्की की उत्थे इन्होंने हमेशा समाज के काम ते राजनीति दे विच भी बहुत तरक्की की। ये परिवार हमेशा श्रोमणी अकाली दल दे नाल अपना सच्चा परिवार, क्योंकि इस परिवार का सरदार सुखदेव सिंह ढींसा सरदार परमिंदर सिंह ढींसा जी नाल बहुत निजी प्यार है, क्योंकि अज सरदार सुखदेव सिंह ढींसा जी ने धनौले जटाणा साहब के भोग होने करके उन्होंने मैनू कहा भी मैं इस तो बाद इस परिवार के नाल आके दुख साझा करूँ। सरदार परमिंदर सिंह ढींसा जी जो दिल्ली गए हुए सन उन्होंने वालों भी मैं शरदा के फुल भेट करदा, तो परमात्मा के गिरदास कि सच्चे पातशाह माता जी ने चरणों के निवास बख्शी, पिछले परिवार को भाणा मनाने का बल बख्शी। वाहिगुरु जी का खालसा वाहिगुरू जी की फतह। सिंह जी की मान MLA हलका अमरगढ़ उन्होंने वालों सुनख संदेश आया जो जसविंदर सिंह जस्सी बोलडा जी लैके आए हैं, इन्होंने भी बहुत बहुत धन्यवाद। इस तो अलावा होर भी बहुत सारिया शख्सियत हाजिर ने जिन्हों में नंबरदार यूनियन के इलाके के समूह मैंबर हाजिर ने, सरदार प्रितपाल सिंह सिकंदरपुर आड़ती है, सरदार दर्शन सिंह झनेर, अवतार सिंह सरपंच मान माजरा, हाकम सिंह फ्रेंड एग्रो यूनिवर्सिटी मनेरकोला, करम सिंह जी धूदन मैंबर ब्लाक समिति, महंत गोपाल दास जी हथन, सुखनैब सिंह सरपंच मुहम्मदगढ़, हरजीत सिंह सरपंच भैणी, रणजीत सिंह सरपंच ईसी, भरपूर सिंह साबका सरपंच आदमवाल, एडवोकेट अजय शर्मा जी मलेरकोटला, एडवोकेट पीयूष जैन जी मलेरकोटला, महेंद्र सिंह सरपंच मदेवी, बहादुर सिंह मैंबर पंचायत मदेवी, वैद निहाल सिंह जी कठाणा, केसर सिंह जी भुरला, लैक्चरर गुरप्रीत सिंह जी जवंधा, जगपाल सिंह जी भूगन, हाकम सिंह चक, बरजिंदर सिंह कलसी आदमवाल, जथा हरजैत सिंह जी कल्याण, मोहन सिंह जी कस्बा भराड़, बेअंत सिंह सिखों, बसौंधा सिंह वाला, भरपूर सिंह साबका सरपंच ट्रक यूनियन मलेरकोटला, मास्टर हरकीर सिंह जी चूंगा, राजविंदर सिंह जी राजी खुर्द, बारा सिंह साबका प्रधान ट्रक यूनियन संदौड़, कमलजीत सिंह जी यूथ अकाली आगू हसन, मेजर सिंह गुरज प्रधान ट्रक यूनियन मलेरकोटला, गुरदीप सिंह साबका सरपंच आनखेड़ी, बिक्र सिंह सरपंच सदोपुर, लोपिंदर सिंह जी सरपंच मालक माजरा, रणजीत सिंह जी सिद्धू साहब, दरबारा सिंह, हाकम सिंह, जसपाल सिंह हाथम तो, सिकंदर सिंह कोपी सरपंच कासापुर, गुरबख्श सिंह जी कौंसलर मलेरकोटला, जयदार सुखजीवन सिंह जी सरौद, डॉक्टर मनदीप सिंह जी खुर्द, गुरेंद्र सिंह राणा इंचार्ज फूड सप्लाई। इन्हों सारे तो माफ़ी मंगता हुआ हूँ मैं सत्कार सहित बेनती करदा साडे बहुत ही सत्कारयोग बीबी फरजाना आलम जी साबका MLA मलेरकोटला, वह भी आके माता शमशेर कौर जी को श्रद्धा से सत्कार भेट कर श्रीमती फरजाना आलम। गुरु महाराज की पावन हजूरी में बैठे सात संगत जीओ, वाहेगुरु जी का खालसा श्री वाहेगुरु जी की फतेह। आज हम सब लोग यहाँ ट्रक यूनियन के साबिक प्रधान सरदार गुरमेल सिंह जी की पूजनीय माता सरदारनी शमशेर मौत एक अटल हकीकत है। हम सभी ने एक दिन ये संसार छोड़ करके जाना है, लेकिन ये भी एक हकीकत है कि माता पिता एक ऐसी हस्ती हैं, एक ऐसी चीज है जिसका कोई भी बदल इस संसार में इस दुनिया में नहीं है। माता जब तक जिंदा होती है उसकी दुआओं से उसके आशीर्वाद से घर में खैर बरकत बनी रहती है, और वो हमेशा ही अपने बच्चों की कामयाबी के लिए उनकी तरक्की के लिए रब के आगे अरदास करती है। आज माता जी इस दुनिया में नहीं है, लेकिन मेरी दुआ है रब के सामने कि उनके आशीर्वाद से इस परिवार में हमेशा खुशहाली बनी रहे और परिवार में आपसी प्यार मोहब्बत हमेशा बना रहे। मैं अपनी तरफ से और अपने परिवार की तरफ से
माता जी के चरणों में श्रद्धा के फूल अर्पित करती हूँ। रब उनको अपने चरणों में जगह बख्शे और इस परिवार को ये सदमा सहन करने का हौसला बख्शे। वाहेगुरु जी का खालसा, श्री वाहेगुरु जी। सरदार करमजीत सिंह जेठ जी, ट्रैफिक इंचार्ज मेरे को, सुखविंदर सिंह माहमपुर, सरपंच महकम सिंह दलारगढ़, रसपाल सिंह जी माना, साकवाली राजा, सबका प्रधान म्यूनसिपल कमेटी मलेरकोटला। हूँ मैं अंत के बेनती करना सरदार जसविंदर सिंह जस्सी मौड़ा जी ने, तो आके परिवार वालों आई सत्तों का धनबाद कर जसविंदर सिंह जी जस्सी। हजूरी च विराजमान समूह संगत जी, फतेह की जांच पाइए। वाहिगुरु जी का खालसा, श्री वाहिगुरु जी की फतेह। माता शमशेर कौर की अंतम अरदास च पुजे समूह साध संगत जी। माता शमशेर कौर जी जो कि रिश्ते दे विच मेरे नानी जी लगते सन, नानी अते दोते दा इस फानी संसार दे विच एक वखरा संबंध ते वखरा प्यार हुंदा है। माता जी दे वल्लों मिली चंगी सेध अते सिख्या दी बदौलत अज साडा परिवार आ जिहड़ा बहुत ही वड्डी तरक्की दे राह ते। माता शमशेर कौर जी जो कि मेरे पिता जी की मौत तो बाद एक लंबा एक दहाका पूरा साढ़े नगर बौड़ाई कलां साढ़े कोल रहे, मेरी उस समय जी उम्र सी लगभग 7 साल की सी। माता जी तो मैं एक चंगी सिक्ख्या ते चंगी सेध ते एक चंगा मुकाम जो कि माता जी तो सिक्ख्या, जिसकी बदौलत अज मैं इत्थे विराजमान इत्थे पहुंचियां सारिया ही धार्मिक राजनीतिक सारिया शख्सियतों का मैं समाजिक जो भी पुलिस प्रशासन जो भी संगत इत्थे पहुंची आ मैं परिवार की तरफ तो परिवार का मैंबर होने के नाते परिवार मकंत सिंह जी धालीवाल, सुखदेव सिंह जी धालीवाल, गुरमेल सिंह जी प्रधान ट्रक यूनियन सबका मलेरकोटला, उन्होंने तरफ तो इलाके दियां पंचायतां मैंबर साहबान बड़ी गिणती दे विच पहुंचे, इलाका निवासियों का तहे दिलों धन्यवाद करदा अते परमात्मा की हजूरी च यह अरदास करदा कि उस बिछड़ी हुई रूह नूं अपने चरणा कमलों च निवास बख्शे, सानू किसे परिवार नूं भाणा मन्नण दा बल बख्शे। इन्हां के जकांदा होया खेवां दा जाशकां। वाहिगुरू जी का खालसा, श्री वाहिगुरू जी की फतेह। परिवार वालों माता जी निमित कुछ राशि दान वजो भेट की गई है। गुरु घर वास्ते गुरद्वारा साहब वास्ते 1,01,000 रुपया, गुरु घर के वास्ते मंजे बिस्तरे वास्ते 1,100 रुपया, पिंड के स्कूल वास्ते 1,100 रुपया, मसीत वास्ते 1,100 रुपया, रविदास मंदिर जी वास्ते 1,100 रुपया, डेरा बाबा चरणदास जी वास्ते 1,100 रुपया, बाबा शहीद दसवीं वाले वास्ते 1,100 रुपया, बाबा सिद्ध धोही जी वास्ते 1,100 रुपया। इन्हां संस्थावां का जे कोई भी आगू इत्थे मौजूद होवे तां सरदार मेजर सिंह जी धालीवाल जो गुरद्वारा साहब के खजानची ने उन्हां पासों राशि प्राप्त कर लवे। एक बार फिर आईया संगतों का बहुत बहुत धन्यवाद। परिवार वालों निम्रता सहित बेनती है कि गुरु का लंगर तैयार है, जिन्होंने लंगर पाने नहीं छकिया वो लंगर छक के जाए, देव उपरंत चाह का लंगर तैयार है, चाह जरूर सारे छक के जाए। इन्हें कुछ कहना के मना जा चुका। वाहेगुरु जी का खालसा, वाहेगुरु जी।